ਸ਼੍ਰੀ ਅਕਾਲ ਜੀ। ਅੱਜ मैं ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ डिजाइन। इस डिजाइन ਨੂੰ ਬਣਾਉਣ ਦੇ ਲਈ ਆਪਾਂ ਨੂੰ ਸਿਲਾਈ ਉੱਪਰ 5-5 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 2 ਕੁੰਡੇ ਵੱਧ। ਚਲੋ ਜੀ ਸਟਾਰਟ ਕਰਦੇ ਆਂ ਆਪਾਂ डिजाइन ਬਣਾਉਣਾ। पहली सिलाई पहला कुंडा बुनो चाहे पिन बुने उतारो, ये ਤੁਹਾਡੀ अपनी मर्जी है, पर मैं इसनूं सीधा बुनूंगी। सारी सिलाई आप सीधी सीधी बुन के कंप्लीट करांगे। दूसरी सिलाई पहला एक कुंडा बुनांगे तो 5-5 कुंडिया उपर अपना डिजाइन बनूगा। इन्ना 5-5 कुंडिया के उपर पहले 5 कुंडे आप उल्टे बुनांगे। 1 2 3 4 5 उल्टी सिलाई तो डिजाइन स्टार्ट हो। तो अगले 5 कुंडिया के उपर आप डबल वाल पावांगे। 1 2 3 4 5 कुंडे उल्टे बुनांगे। 1 2 3 4 5 कुंडिया के उपर डबल वाल पावांगे। 1 2 3 4 5 कुंडे आप उल्टे बुनांगे। 1 2 3 4 5 लास्ट का कुंडा उल्टा बुनांगे। तीसरी सिलाई पांच कुंडे आप सीधे बुनांगे। 1 2 3 4 5 कुंडिया के आप वाल खोलांगे। 1 2 3 4 5 इस तरह इन्होंने 5 कुंडिया पा के 1 2 3 ਜਿਹੜੇ ਪਹਿਲੇ 3 ਕੁੰਡੇ ਨੇ ਇਸ ਤਰ੍ਹਾਂ बैक साइड तो ਆਪਾਂ सिलाई पावांगे ਅੱਗੇ ਨੂੰ ਤੇ ਇਸ ਤਰ੍ਹਾਂ ਉਲਟਾ ਕੇ सिलाई 'ਚ ਪਾ ਲਾਂਗੇ ਤੇ ਦੋਹੇ ਕੁੰਡੇ ਆਪਾਂ ਨਾਲ ਏਅਰ ਲਾ ਲਾਂਗੇ। 5 ਕੁੰਡਿਆਂ ਤੋਂ ਆਪਾਂ 5 ਕੁੰਡੇ ਬਣਾਵਾਂਗੇ। 1 2 3 4 5 ਕੁੰਡੇ ਸਿੱਧੇ ਬਣਾਂਗੇ। 1 2 3 4 5 ਕੁੰਡਿਆਂ ਦੇ ਵਾਲ ਖੋਲਾਂਗੇ। 1 2 3 4 5 ਕੁੰਡਿਆਂ ਨੂੰ ਇਸ ਸਿਲਾਈ 'ਚ ਪਾ ਕੇ ਇਹ ਪਹਿਲੇ 3 ਕੁੰਡਿਆਂ ਨੂੰ ਉਲਟਾ ਲਵਾਂਗੇ। ਇਸ ਤਰ੍ਹਾਂ ਇਹਨਾਂ 5 ਕੁੰਡਿਆਂ ਨੂੰ ਇਕੱਠੇ ਕਰਕੇ ਇਹਨਾਂ ਤੋਂ 5 ਕੁੰਡੇ ਬਣਾਵਾਂਗੇ। 1 2 3 4 5 ਕੁੰਡੇ ਆਪਾਂ ਸਿੱਧੇ ਬਣਾਂਗੇ। 1 2 3 4 5 लास्ट का कुंडा भी सीधा बनाए। चौथी सिलाई आप पूरी उल्टी बुन के कंप्लीट करांगे। पांचवीं सिलाई आप सीधी बुन के कंप्लीट करांगे। सेमी सिलाई पहला अपने आह 5 कुंडे सीधे बुने सी
ਹੁਣ ਆਪਾਂ ਇਹ 5 ਕੁੰਡੇ ਦੇ ਡਿਜ਼ਾਈਨ ਬਣਾਵਾਂਗੇ ਤੇ ਜਿਹੜੇ 5 ਕੁੰਡਿਆਂ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ ਇਹ 5 ਕੁੰਡਿਆਂ ਨੂੰ ਆਪਾਂ ਇਧਰੋਂ ਉਲਟੇ ਬੁਣਾਂਗੇ। ਪਹਿਲਾ ਕੁੰਡਾ ਉਲਟਾ ਬੁਣਾਂਗੇ, 5 ਕੁੰਡਿਆਂ ਦੇ ਉੱਪਰ ਡਬਲ ਵਲ ਪਾਵਾਂਗੇ। 1 2 3 4 5। ਜਿੰਨਾ ਇਹ 5 ਕੁੰਡਿਆਂ ਦੇ ਪਹਿਲਾਂ ਡਿਜ਼ਾਈਨ ਬਣਿਆ ਹੋਇਆ ਇਹਨਾਂ 5 ਕੁੰਡਿਆਂ ਨੂੰ ਆਪਾਂ ਉਲਟੇ ਬੁਣਾਂਗੇ। 1 2 3 4 5। ਜਿਹੜੇ 5 ਕੁੰਡੇ ਇਧਰੋਂ ਸਿੱਧੇ ਬੁਣੇ ਹੋਏ ਨੇ ਇਹਨਾਂ 5 ਕੁੰਡਿਆਂ ਦੇ ਉੱਪਰ ਆਪਾਂ ਡਬਲ ਵਲ ਪਾਵਾਂਗੇ। 1 2 3 4 5। ਜਿਹੜੇ 5 ਕੁੰਡਿਆਂ ਦੇ ਉੱਪਰ ਡਿਜ਼ਾਈਨ ਬਣੇ ਹੋਏ ਇਹਨਾਂ ਨੂੰ 5 ਨੂੰ ਉਲਟੇ ਬੁਣਾਂਗੇ। 1 2 3 4 5। ਜਿਹੜੇ 5 ਕੁੰਡੇ ਆਪਣੇ ਕੋਲ ਸਿੱਧੇ ਨੇ ਇਹਨਾਂ ਨੂੰ ਡਬਲ ਵਲ ਪਾਵਾਂਗੇ। 1 2 3 4 5। ਲਾਸਟ ਦਾ ਕੁੰਡਾ ਉਲਟਾ ਬੁਣਾਂਗੇ। 7ਵੀਂ ਸਿਲਾਈ। ਪਹਿਲਾ ਕੁੰਡਾ ਆਪਾਂ ਸਿੱਧਾ ਬੁਣਾਂਗੇ, 5 ਕੁੰਡਿਆਂ ਦੇ ਬਲ ਖੋਲਾਂਗੇ। 1 2 3 4 5। ਪੰਜਾਂ ਨੂੰ ਇਸ ਤਰ੍ਹਾਂ ਸਿਲਾਈ 'ਚ ਪਾ ਕੇ ਜਿਹੜੇ ਪਹਿਲੇ 3 ਕੁੰਡੇ ਨੇ 1 2 3 ਤਿੰਨ ਕੁੰਡੇ ਨੂੰ ਇਸ ਤਰ੍ਹਾਂ ਸਿਲਾਈ ਪਾ ਕੇ ਉਲਟਾ ਕੇ ਇਸ ਤਰ੍ਹਾਂ 5 ਕੁੰਡਿਆਂ ਤੋਂ 5 ਕੁੰਡੇ ਬਣਾਵਾਂਗੇ। 1 2 3 4 5। 5 ਕੁੰਡੇ ਸਿੱਧੇ ਬੁਣਾਂਗੇ। 5 ਕੁੰਡਿਆਂ ਦੇ ਵਾਲ ਖੋਲਾਂਗੇ। 1 2 3 4 5। ਪਹਿਲੇ 3 ਕੁੰਡਿਆਂ 'ਚ ਸਿਲਾਈ ਇਸ ਤਰ੍ਹਾਂ ਪਾ ਕੇ ਇਹਨਾਂ ਨੂੰ ਉਲਟਾ ਕੇ ਇਹਨਾਂ 5 ਕੁੰਡਿਆਂ ਨੂੰ ਇਕੱਠੇ ਕਰਕੇ 5 ਕੁੰਡਿਆਂ ਤੋਂ 5 ਕੁੰਡੇ ਬਣਾਵਾਂਗੇ। 1 2 3 4 ਤੇ 1 5। 5 ਕੁੰਡੇ ਸਿੱਧੇ ਬੁਣਾਂਗੇ। 5 ਕੁੰਡਿਆਂ ਦੇ ਵਲ ਖੋਲਾਂਗੇ। 1 2 3 4 5। ਪਹਿਲੇ 3 ਕੁੰਡਿਆਂ ਨੂੰ ਉਲਟਾ ਲਵਾਂਗੇ ਇਸ ਤਰ੍ਹਾਂ 5 ਕੁੰਡਿਆਂ ਤੋਂ 5 ਕੁੰਡੇ ਬਣਾਵਾਂਗੇ। 1 2 3 4 ਤੇ 1 5। ਲਾਸਟ ਦਾ ਕੁੰਡਾ ਸਿੱਧਾ ਬਣਾਂਗੇ। 8ਵੀਂ ਸਿਲਾਈ ਪੂਰੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਇਹਨਾਂ 8 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਕਿਸਾਨ ਦਾ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।